ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਰਜਿੰਦਰ ਸਿੰਘ ਅਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਚੈਨਲ। ਆਓ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ 'ਤੇ ਇੱਕ ਨਜ਼ਰ। ਪੰਜਾਬ ਮੰਤਰੀ ਮੰਡਲ ਦੀ ਬੈਠਕ ਸ਼ਨੀਵਾਰ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਚੰਡੀਗੜ੍ਹ ਵਿਖੇ ਹੋਈ, ਜਿਸ ਵਿੱਚ ਵੱਡੇ ਫੈਸਲੇ ਲਏ ਗਏ ਹਨ। ਇਸ ਬੈਠਕ ਵਿੱਚ ਸੈਨੀ ਅਤੇ ਸੁਨਿਆਰੇ ਭਾਈਚਾਰੇ ਨੂੰ ਪਛੜੀਆਂ ਸ਼੍ਰੇਣੀਆਂ ਵਿੱਚ ਸ਼ਾਮਲ ਕਰਨ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਗੁਰੂ ਰਾਮਦਾਸ ਅਤੇ ਖਾਲਸਾ ਯੂਨੀਵਰਸਿਟੀ ਦੀ ਸਥਾਪਨਾ ਦਾ ਪ੍ਰਸਤਾਵ ਵਿਧਾਨ ਸਭਾ 'ਚ ਪੇਸ਼ ਕਰਨ ਨੂੰ ਮਨਜ਼ੂਰੀ ਦਿੱਤੀ ਗਈ ਹੈ। GST ਐਕਟ ਅਤੇ ਆਨੰਦ ਮੈਰਿਜ ਐਕਟ 'ਚ ਵੀ ਸੋਧ ਬਿੱਲ ਦੀ ਵਿਧਾਨ ਸਭਾ 'ਚ ਲਿਆਉਣ ਨੂੰ ਮਨਜ਼ੂਰੀ ਦਿੱਤੀ ਗਈ ਹੈ। ਲੱਕੜ ਦੀਆਂ ਚੀਜ਼ਾਂ ਨੂੰ ਵੈਟ ਮੁਕਤ ਕਰਨ ਦੀ ਵੀ ਮੰਤਰੀ ਮੰਡਲ ਦੀ ਬੈਠਕ 'ਚ ਮਨਜ਼ੂਰੀ ਦੇ ਦਿੱਤੀ ਗਈ ਹੈ। ਬਿਊਰੋ ਰਿਪੋਰਟ, ਪੰਜਾਬ ਟੂਡੇ। ਪਿਛਲੇ ਦਿਨੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਜਗਮੀਤ ਬਰਾੜ ਨੇ ਨਾਭਾ 'ਚ ਇੱਕ ਸਮਾਗਮ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹਨਾਂ ਨੇ ਆਪਣਾ ਰਾਜਨੀਤਿਕ ਸਫ਼ਰ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾ ਦਿੱਤਾ ਹੈ ਅਤੇ ਉਹਨਾਂ ਦੇ ਹੁਣ ਭਵਿੱਖ ਦਾ ਫੈਸਲਾ ਕੇਜਰੀਵਾਲ ਹੀ ਕਰਨਗੇ। ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਜਗਮੀਤ ਬਰਾੜ ਨੇ ਕਿਹਾ ਕਿ ਉਹ ਕੈਪਟਨ ਬਾਰੇ ਕੋਈ ਵੀ ਸ਼ਬਦ ਬੋਲ ਕੇ ਮਿਆਰ ਤੋਂ ਹੇਠਾਂ ਨਹੀਂ ਡਿੱਗਣਾ ਚਾਹੁੰਦੇ। ਪੰਜਾਬ ਦੇ ਵਡੇਰੇ ਹਿੱਤਾਂ ਲਈ, ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਲਈ ਮੈਂ ਆਪਣਾ ਸਾਰਾ ਰਾਜਨੀਤਿਕ ਜੀਵਨ ਸਮਰਪਣ ਕਰਕੇ ਉਹਨਾਂ ਦੀ ਝੋਲੀ 'ਚ ਪਾ ਦਿੱਤਾ। ਇਹਦਾ ਅੰਤਮ ਨਿਰਣਾ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੇ ਲੈਣਾ ਔਰ ਉਹਨਾਂ ਦੀ ਪਾਰਟੀ ਨੇ ਲੈਣਾ। ਇਸ ਕਰਕੇ ਮੈਂ ਸਾਰਿਆਂ ਨਾਲੋਂ ਪਿਛਲੀ ਕਤਾਰ 'ਚ ਖੜੋ ਕੇ ਵੀ ਇੱਕ ਸੋਲਜਰ ਵਜੋਂ ਪੰਜਾਬ ਦੇ ਵਡੇਰੇ ਹਿੱਤਾਂ ਵਿੱਚ ਕੰਮ ਕਰਾਂਗਾ। ਇਹ ਮੇਰੇ ਹਿਰਦੇ 'ਚੋਂ ਨਿਕਲੀ ਆਵਾਜ਼ ਔਰ ਮਨਸ਼ਾ ਹੈ ਜਿਹਦੇ 'ਤੇ ਮੈਂ ਅਮਲ ਕਰਾਂਗਾ। ਨਾਭੇ ਦੀ ਪਾਵਨ ਧਰਤੀ 'ਤੇ ਖਲੋ ਕੇ ਮੈਂ ਅਮਰਿੰਦਰ ਸਿੰਘ ਬਾਰੇ ਕੀ ਕਹਾਂ। ਨਾਭੇ ਨੇ ਹਮੇਸ਼ਾ ਦੇਸ਼ ਭਗਤਾਂ ਦਾ, ਜੈਤੋ ਦੇ ਮੋਰਚੇ, ਕੁਡਾਏ ਕਨਾਲ, ਕੁਰਬਾਨੀਆਂ ਅਤੇ ਪਟਿਆਲਾ ਹਮੇਸ਼ਾ ਗੱਦਾਰੀ ਕਰਕੇ ਅੰਗਰੇਜ਼ਾਂ ਨਾਲ ਅੰਗਰੇਜ਼ਾਂ ਦਾ ਟੋਡੀ ਰਿਹਾ ਇਹਨਾਂ ਦੇ ਪੂਰਵਜ। ਇਸ ਕਰਕੇ ਉਹਨਾਂ ਵੱਲੋਂ ਇਹ ਕਹੇ ਸ਼ਬਦ ਮੇਰੇ ਤਾਂ ਸਾਰੇ ਮਿੱਤਰ ਪੰਜਾਬ ਹਿੰਦੁਸਤਾਨ ਵਿੱਚ ਜਿਹੜੇ 1970 ਤੋਂ ਮੇਰੇ ਨਾਲ ਕਾਲਜ ਵੇਲੇ ਤੋਂ ਨੇ, ਉਹਨਾਂ ਨੇ ਮੈਨੂੰ ਜੋ ਸ਼ਬਦ ਦਾ ਇਸਤੇਮਾਲ ਕੀਤਾ, ਮੈਂ ਉਸ ਮਿਆਰ 'ਤੇ ਨਹੀਂ ਡਿੱਗਣਾ ਚਾਹੁੰਦਾ, ਮੈਂ ਉਹ ਸ਼ਬਦ ਨਹੀਂ ਕਹਿਣਾ ਚਾਹੁੰਦਾ। ਨਾਭਾ ਤੋਂ ਹਰਮੀਤ ਮਾਨ ਦੀ ਰਿਪੋਰਟ, ਪੰਜਾਬ ਟੂਡੇ। ਪੰਜਾਬ ਸਰਕਾਰ ਵੱਲੋਂ PTI ਅਧਿਆਪਕਾਂ ਦੀ ਭਰਤੀ ਤੋਂ ਪਹਿਲਾਂ ਰੱਖੀ ਗਈ ਟੈਸਟ ਦੀ ਸ਼ਰਤ ਦੇ ਵਿਰੋਧ ਵਿੱਚ ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਬੇਰੁਜ਼ਗਾਰ PTI ਅਧਿਆਪਕਾਂ ਨੇ ਸ਼ਹਿਰ ਵਿੱਚ ਰੋਸ ਮਾਰਚ ਕਰਦੇ ਹੋਏ ਇੱਕ ਰੋਸ ਪ੍ਰਦਰਸ਼ਨ ਕੀਤਾ। ਇਹਨਾਂ ਅਧਿਆਪਕਾਂ ਨੇ ਕਿਹਾ ਕਿ ਸਰਕਾਰ ਵੱਲੋਂ 2011 ਵਿੱਚ PTI ਅਧਿਆਪਕਾਂ ਦੀਆਂ ਕੱਢੀਆਂ ਗਈਆਂ 646 ਪੋਸਟਾਂ ਅਤੇ ਪੋਸਟਾਂ ਵਿੱਚ ਭਰਤੀ ਤੋਂ ਪਹਿਲਾਂ ਟੈਸਟ ਲੈਣ ਦੀ ਕੋਈ ਸ਼ਰਤ ਨਹੀਂ ਰੱਖੀ ਗਈ ਸੀ, ਪਰ ਅੱਜ 5 ਸਾਲ ਬੀਤ ਜਾਣ ਬਾਅਦ ਸਰਕਾਰ ਵੱਲੋਂ ਇਸ ਵਿੱਚ ਪਹਿਲਾਂ ਟੈਸਟ ਲੈਣ ਦੀ ਸ਼ਰਤ ਲਗਾ ਕੇ ਉਹਨਾਂ ਬੇਰੁਜ਼ਗਾਰਾਂ ਨਾਲ ਧੋਖਾ ਕੀਤਾ ਜਾ ਰਿਹਾ ਹੈ। Yeah.
ਪਹਿਲਾਂ ਤੋਂ ਐਡਵਰਟਾਈਜ਼ਮੈਂਟ ਨਿਕਲੀ ਹੈ ਪਰ ਸਰਕਾਰ ਨੇ ਸਾਡੇ ਤੱਕ ਅਜੇ ਕੋਈ ਸੁਣੀ ਨਹੀਂ। ਸਾਡਾ 21 ਦਿਨ ਹੋ ਗਏ ਧਰਨਾ ਚੱਲ ਰਿਹਾ ਜਲਾਲਾਬਾਦ ਏਰੀਏ 'ਚ, ਖੋਖੜਤਾਲ 12ਵੇਂ ਦਿਨ 'ਤੇ ਪਹੁੰਚ ਚੁੱਕੇ ਹੈ। ਅਸੀਂ ਉਸ ਦਿਨ ਵੀ 5 ਸਤੰਬਰ ਨੂੰ ਟੀਚਰਸ ਡੇ 'ਤੇ ਚੱਕਾ ਜਾਮ ਕੀਤਾ ਸੀ ਪਰ ਸਾਡੇ ਨਾਲ ਦੁਰਵਿਵਹਾਰ ਕੀਤਾ ਗਿਆ। ਇੱਕ ਪਾਸੇ ਤਾਂ ਸਰਕਾਰ ਜੇ ਟੀਚਰਸ ਡੇ ਮਨਾ ਰਹੀ ਸੀ, ਦੂਜੇ ਪਾਸੇ ਅਧਿਆਪਕਾਂ 'ਤੇ ਜਿਹੜਾ ਕਾਲਾ ਮਤਲਬ ਕਿ ਅਧਿਆਪਕਾਂ 'ਤੇ ਰੋਸ ਪ੍ਰਗਟ ਕੀਤਾ ਜਾ ਰਿਹਾ ਸੀ, ਅਧਿਆਪਕਾਂ 'ਤੇ ਲਾਠੀ ਚਾਰਜ ਕੀਤੇ ਜਾ ਰਹੇ ਸੀ। ਲਾਠੀ ਚਾਰਜ ਦੇ ਦੌਰਾਨ ਮਤਲਬ ਕਿ ਲੜਕੀਆਂ ਨੂੰ ਇੱਕ ਤਾਂ ਉਹਨਾਂ ਦੇ ਜਿਹੜੇ ਹੱਥ ਮਤਲਬ ਖਿੱਚੇ ਗਏ, ਉਹਨਾਂ ਨੂੰ ਧੱਕਾ ਮੁੱਕੀ ਵੀ ਕੀਤਾ ਗਿਆ, ਲਾਠੀ ਵੀ ਚਾਰਜ ਉਹਨਾਂ ਨੇ ਕੀਤੀ ਗਈ, ਲਾਠੀ ਚਾਰਜ। ਸਰ 2011 ਦੇ ਵਿੱਚ 646 ਪੋਸਟਾਂ ਪੀਟੀ ਦੀਆਂ ਸਰਕਾਰ ਨੇ ਨਿਕਾਲੀਆਂ ਸੀ ਸਰ। ਉਸ ਸਮੇਂ 2011 ਦੇ ਵਿੱਚ ਕਾਫੀ ਇਸ਼ਤਿਹਾਰ ਆਏ ਸੀ, ਡੀਪੀ ਲੈਕਚਰਾਰ ਸੀਗੇ, ਪਰ ਉਸ ਸਮੇਂ ਕੋਈ ਟੈਕਸ ਦੀ ਸ਼ਰਤ ਨਹੀਂ ਹੈਗੀ ਸੀ। ਇਸ ਨਿਕੰਮੀ ਸਰਕਾਰ ਨੇ ਅੱਜ 5 ਸਾਲਾਂ ਦੇ ਬਾਅਦ, ਪਹਿਲਾਂ 5 ਸਾਲ ਇਸ ਬੇਰੁਜ਼ਗਾਰ ਨੌਜਵਾਨਾਂ ਦਾ ਭੇਖ ਖਾਤਰੇ 'ਚ ਕੀਤਾ ਗਾ, ਅੱਜ ਉਸ 5 ਸਾਲਾਂ ਤੋਂ ਬਾਅਦ ਸਰਕਾਰ ਨੇ ਉਸ ਉਹਦੇ ਉੱਪਰ ਟੈਕਸ ਦੀ ਸ਼ਰਤ ਰੱਖ ਦਿੱਤੀ ਆ। ਜਦੋਂ ਕਿ 2011 ਦੇ ਵਿੱਚ ਇਸ਼ਤਿਹਾਰ ਦੇ ਬਾਹਰ ਸਾਡੀ ਭਰਤੀ 'ਤੇ ਕੋਈ ਟੈਸਟ ਨਹੀਂ ਹੈਗਾ ਸੀਗਾ, ਅਸੀਂ ਬਾਰ ਬਾਰ ਜਿਮਾ ਸਾਨੂੰ ਬੀਜੇ ਸੀ ਪਟਨਾ ਅਗਰਵਾਲ ਨੂੰ ਬੇਨਤੀ ਕੀਤੀ ਵੀ ਸਾਡੇ ਜੋ ਇਸ਼ਤਿਹਾਰ ਆ ਉਹਦੇ ਸ਼ਰਤ ਟੈਸਟ ਦੀ ਨਹੀਂ। ਸੰਘਰਸ਼ ਹੈ ਜੀ ਸਾਡਾ, ਐਸ ਡੀ ਐਮ ਦਫ਼ਤਰ ਇੱਕ ਜਿਹੜਾ ਧਰਨਾ ਜੀ ਪੂਰਾ 21 ਦਿਨ ਪ੍ਰਵੇਸ਼ ਕਰ ਚੁੱਕਿਆ ਔਰ 12 ਦਿਨ ਤੋਂ ਭੁੱਖ ਹੜਤਾਲ 'ਤੇ ਸਾਡੇ ਮਰ ਮਰ 'ਤੇ ਮੁੰਡੇ ਬੈਠੇ ਹਨ, ਪਰ ਲੇਕਿਨ ਪ੍ਰਸ਼ਾਸਨ ਵੱਲੋਂ ਇੱਕ ਇਹ ਬੜੀ ਅਣਗਹਿਲੀ ਹੈ ਕਿ 21 ਦਿਨਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਜਾਂ ਐਸ ਡੀ ਐਮ ਵੱਲੋਂ ਕੋਈ ਡੀ ਸੀ ਵੱਲੋਂ ਔਰ ਇਹ ਪੀ ਟੀ ਆਈਆਂ ਦੀ ਕੋਈ ਸਾਰ ਲੈਣ ਨਹੀਂ ਆਇਆ। ਦੂਸਰੇ ਪਾਸੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਪੰਜਾਬ ਦਾ ਜਿਹੜਾ ਹੈ ਨਾਂ ਰੋਸ਼ਨ ਕੀਤਾ ਜਾਏਗਾ, ਦੇਖੋ ਜੀ ਅੱਜ ਤੁਹਾਡੇ ਸਾਹਮਣੇ ਇਹ ਪੰਜਾਬ ਦੀਆਂ ਧੀਆਂ ਅਤੇ ਪੁੱਤ ਇੰਟਰਨੈਸ਼ਨਲ ਖਿਡਾਰੀ ਹਨ, ਪਰ ਲੇਕਿਨ ਜੇ ਸਕੂਲਾਂ ਵਿੱਚ ਪੀ ਟੀ ਦੇ ਡੀਪੀ ਨਾ ਹੋਣਗੇ ਤਾਂ ਇਹ ਆਉਣ ਵਾਲੇ ਬੱਚਿਆਂ ਦਾ ਕਿਵੇਂ ਭਵਿੱਖ ਸਵਰੂਗਾ। ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, ਪੰਜਾਬ ਟੂਡੇ। ਨਵਾਂਸ਼ਹਿਰ 'ਚ ਇੱਕ ਸੁਤੇਲੀ ਮਾਂ ਵੱਲੋਂ 12 ਸਾਲ ਦੀ ਬੱਚੀ ਉੱਪਰ ਘਰ ਦੇ ਕੰਮਾਂ ਨੂੰ ਲੈ ਕੇ ਤਸ਼ੱਦਦ ਕਰਨ ਅਤੇ ਕੰਮ ਤੋਂ ਇਨਕਾਰ ਕਰਨ 'ਤੇ ਬੱਚੀ ਨੂੰ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਪਿੰਡ ਓੜ ਦਾ ਹੈ, ਜਿੱਥੋਂ ਦੇ ਰਵੀ ਕੁਮਾਰ ਦੀ ਦੂਸਰੀ ਪਤਨੀ ਸੋਨੀਆ ਵੱਲੋਂ ਆਪਣੀ ਨਾਬਾਲਿਗ ਧੀ ਉੱਪਰ ਜ਼ੁਲਮ ਢਾਇਆ ਗਿਆ ਹੈ। ਪੁਲਿਸ ਨੇ ਪਤੀ ਰਵੀ ਕੁਮਾਰ ਦੇ ਬਿਆਨਾਂ ਦੇ ਆਧਾਰ 'ਤੇ ਮਾਮਲਾ ਦਰਜ ਕਰ ਲਿਆ ਹੈ ਅਤੇ ਜ਼ਖਮੀ ਬੱਚੀ ਨੂੰ ਹਸਪੀਟਲ 'ਚ ਦਾਖਲ ਕਰਵਾਇਆ ਗਿਆ ਹੈ। ਉਹਨੇ ਨਾ ਮੈਨੂੰ ਕਹਿਤਾ ਪੋਚਾ ਲਗਾ, ਪਾਪਾ ਕਹਿੰਦੇ ਨਹੀਂ ਲਗਾਉਣਾ ਪੋਚਾ, ਮੰਮਾ ਨੇ ਫਿਰ ਪਾਪਾ ਚਲ ਗਏ ਸੀਗੇ, ਮੰਮਾ ਨੇ ਮੈਨੂੰ ਕਿੰਨਾ ਹੀ ਮਾਰਿਆ। ਮੇਰਾ ਨਾਮ ਰਵੀ ਕੁਮਾਰ, ਮੈਂ ਨਵਾਂਸ਼ਹਿਰ ਦਾ ਰਹਿਣ ਵਾਲਾ ਹਾਂ। ਮੇਰੀ ਨਾ ਸੈਕਿੰਡ ਮੈਰਿਜ ਹੋਈ ਆ, ਮੇਰੇ 2 ਬੱਚੇ ਆ, ਮੇਰੀ ਪਹਿਲੀ ਵਾਈਫ ਦਾ ਨਾਮ ਸਿਮਰਨ ਆ, ਹੁਣ ਮੇਰੀ ਜਿਹੜੀ ਮੈਰਿਜ ਹੋਈ ਆ ਉਹਦਾ ਨਾਮ ਸੋਨੀਆ, ਲੁਧਿਆਣੇ ਤੋਂ ਜੇਲ੍ਹ ਦੀ ਬੈਕ ਸਾਈਡ 'ਤੇ ਰਹਿੰਦੇ ਆ। ਇਹ ਮੇਰੇ ਬੱਚਿਆਂ ਨਾਲ 2 ਮਹੀਨੇ ਤੋਂ ਬਹੁਤ ਜ਼ਿਆਦਾ ਟੋਰਚਰ ਕਰਦੀ, ਉਹਨਾਂ ਨੂੰ ਬਹੁਤ ਜ਼ਿਆਦਾ ਕਰਦੀ, ਲੇਕਿਨ ਅੱਜ ਤਾਂ ਇਹਨੇ ਹੱਦ ਹੀ ਕਰ ਦਿੱਤੀ। ਮੈਂ ਘਰ ਨਹੀਂ ਸੀਗਾ, ਘਰ ਨਾ ਹੁੰਦੇ ਇਹਨੇ ਮੇਰੇ ਬੱਚਿਆਂ ਦੇ ਉੱਤੇ ਤੇਜ਼ ਹਥਿਆਰ ਨਾਲ ਵਾਰ ਕੀਤੇ। ਮੇਰੀ ਕੁੜੀ ਬਹੁਤ ਜ਼ਿਆਦਾ ਜ਼ਖਮੀ ਆ, ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਮੈਨੂੰ ਇਨਸਾਫ਼ ਦਿੱਤਾ ਜਾਵੇ। ਇਹਨੇ ਆਪਣੇ ਵਿਆਹ ਸਾਹਿਬ ਜਿੱਦਣ ਦੀ ਇਹਦੀ ਸ਼ਾਦੀ ਹੋਈ ਆ ਉਹਦੇ ਨਾਲ ਸੋਨੀਆ ਨਾਲ, ਅਤੇ ਉੱਦਾਂ ਦੀ ਉਹਦੇ ਬੱਚਿਆਂ ਨੂੰ ਕੁੱਟਮਾਰ ਕਰਦੀ ਆ, ਅਤੇ ਅੱਜ ਇਹਨੇ ਦੱਸਿਆ ਜਦੋਂ ਮੈਂ ਘਰ ਖਾਣਾ ਖਾਣ ਗਿਆ 12 ਸਾਲ, ਵੀ ਉਦੋਂ ਸੋਨੀਆ ਘਰ ਨਹੀਂ ਸੀਗੀ, ਤਾਂ ਇਹਦੇ ਬੇਟੇ ਗੌਰਵ ਨੇ ਦੱਸਿਆ ਕਿ ਮੰਮੀ ਨੇ ਅੰਜਲੀ ਨੂੰ ਕੁੱਟਿਆ ਅਤੇ ਆਪ ਘਰੋਂ ਚਲੀ ਗਈ ਆ, ਅਤੇ ਜਿਸ 'ਤੇ ਇਹਨੇ ਉਹਨੂੰ ਸਿਵਲ ਹਸਪਤਾਲ ਨਵਾਂਸ਼ਹਿਰ ਦਾਖਲ ਕਰਵਾ ਤਾ, ਬਿਆਨ ਲੈ ਲਏ ਆ, ਡਾਕਟਰੀ ਰਿਪੋਰਟ ਹਾਸਲ ਕਰ ਲਈ ਆ, ਜੋ ਬਣਦੀ ਕਾਨੂੰਨੀ ਕਾਰਵਾਈ ਉਹਨੇ ਫਾਰਮ 'ਚ ਲੈਣੀ ਚਾਹੀਦੀ। ਨਵਾਂਸ਼ਹਿਰ ਤੋਂ ਸੁਖਜਿੰਦਰ ਸਿੰਘ ਸੁੱਖਾ ਦੀ ਰਿਪੋਰਟ, ਪੰਜਾਬ ਟੂਡੇ।
ਬੀਤੇ ਦਿਨੀ ਅੰਮ੍ਰਿਤਸਰ 'ਚ ਪੰਜਾਬ ਦੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਮੰਗ ਪੱਤਰ ਦੇਣ ਜਾ ਰਹੇ ਪੱਤਰਕਾਰਾਂ 'ਤੇ ਪੁਲਿਸ ਵੱਲੋਂ ਕੀਤੇ ਗਏ ਲਾਠੀਚਾਰਜ ਦੇ ਰੋਸ ਵਜੋਂ ਫਰੀਦਕੋਟ ਦੇ ਕੋਟਕਪੂਰਾ 'ਚ ਪੱਤਰਕਾਰਾਂ ਵੱਲੋਂ ਵੱਡੀ ਗਿਣਤੀ 'ਚ ਸ਼ਾਮਿਲ ਹੋ ਕੇ ਮਜੀਠੀਆ ਦੇ ਖਿਲਾਫ਼ ਪੁਤਲਾ ਫੂਕਿਆ ਗਿਆ। ਇਸ ਦੌਰਾਨ ਪੱਤਰਕਾਰਾਂ ਵੱਲੋਂ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ 'ਚ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ ਵੱਖ ਬੁਲਾਰਿਆਂ ਵੱਲੋਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੂੰ ਚੇਤਾਵਨੀ ਦਿੱਤੀ ਕਿ ਕਿਸੇ ਵੀ ਸੂਰਤ ਵਿੱਚ ਮੀਡੀਆ ਦੀ ਆਵਾਜ਼ ਨੂੰ ਦਬਾਉਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਲੋਕ ਸੰਪਰਕ ਮੰਤਰੀ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਉਹਨਾਂ ਨੂੰ ਸੁਚੇਤ ਕੀਤਾ ਗਿਆ ਕਿ ਜੇ ਭਵਿੱਖ ਦੇ ਵਿੱਚ ਪੱਤਰਕਾਰਾਂ ਖਿਲਾਫ਼ ਕਿਸੇ ਵੀ ਪ੍ਰਕਾਰ ਦੀ ਕੋਈ ਜ਼ਿਆਦਤੀ ਜਾਂ ਧੱਕੇਸ਼ਾਹੀ ਹੋਈ ਤਾਂ ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਸਾਰੇ ਪੰਜਾਬ ਦੀ ਨਹੀਂ, ਦੇਸ਼ ਦੀ, ਦੁਨੀਆ ਭਰ ਦੀ ਪ੍ਰੈਸ ਇੱਕ ਹੈ, ਪ੍ਰੈਸ ਏਕਤਾ ਸਾਡੀ ਬਰਕਰਾਰ ਹੈ। ਅਸੀਂ ਪੱਤਰਕਾਰਾਂ ਖਿਲਾਫ਼ ਕਿਸੇ ਪ੍ਰਕਾਰ ਦੀ ਧੱਕੇਸ਼ਾਹੀ, ਜ਼ੁਲਮ ਜਾਂ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਾਂਗੇ। ਇਹ ਕੋਈ ਤਰੀਕਾ ਨਹੀਂ ਪੁਲਿਸ ਜਾਂ ਗੁੰਡਾ ਤੱਤ ਆ ਕੇ ਕਿਤੇ ਵੀ ਪੱਤਰਕਾਰਾਂ 'ਤੇ ਹਮਲਾ ਕਰਦੇ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੇ ਵੀ ਇਸ ਤਰ੍ਹਾਂ ਦਾ ਭੀੜ ਨੂੰ ਕਹਿਤਾ ਵੀ ਪੱਤਰਕਾਰਾਂ ਨੂੰ ਚੱਕ ਕੇ ਬਾਹਰ ਛੱਡਦੇ। ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੀ, ਚਾਹੇ ਮਜੀਠੀਆ ਹੋਵੇ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਕਾਂਗਰਸ ਪਾਰਟੀ ਦਾ ਹੋਵੇ, ਅਸੀਂ ਹਰੇਕ ਜਿਹੜਾ ਕੋਈ ਇਸ ਤਰ੍ਹਾਂ ਦਾ ਕਰੂ ਉਹਦੇ ਖਿਲਾਫ਼ ਪੂਰਾ ਰੋਸ ਮੁਜ਼ਾਹਰਾ ਕਰਾਂਗੇ ਔਰ ਉਹਦੇ ਬਿਲਕੁਲ ਸਾਹਮਣੇ ਇੱਕਦਮ ਇੱਕ ਕਰਕੇ ਲੜਾਂਗੇ ਉਹਦੇ ਨਾਲ। ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, ਪੰਜਾਬ ਟੂਡੇ। ਬੀਤੇ ਦਿਨੀ ਅੰਮ੍ਰਿਤਸਰ ਦੇ ਚੌਂਕ ਜੈ ਸਿੰਘ ਇਲਾਕੇ ਵਿੱਚ ਹੋਏ ਜਸਵਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਅੰਨੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਕਤਲ ਦਾ ਕਾਰਨ ਨਜਾਇਜ਼ ਸਬੰਧ ਸੀ। ਦਰਅਸਲ ਜਸਵਿੰਦਰ ਸਿੰਘ ਨੂੰ ਉਸਦੀ ਪਤਨੀ ਅਤੇ ਉਸਦੇ ਆਸ਼ਿਕ ਨੇ ਹੀ ਮਿਲੀ ਭੁਗਤ ਨਾਲ ਮਾਰਿਆ ਸੀ। ਪੁਲਿਸ ਨੇ ਜਸਵਿੰਦਰ ਸਿੰਘ ਦੀ ਪਤਨੀ ਪਰਵਿੰਦਰ ਕੌਰ ਅਤੇ ਉਸਦੇ ਪ੍ਰੇਮੀ ਅਮਰਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਅੰਮ੍ਰਿਤਸਰ ਦੇ ਚੌਂਕ ਜੈ ਸਿੰਘ ਇਲਾਕੇ ਵਿੱਚੋਂ 28 ਅਗਸਤ ਨੂੰ ਜਸਵਿੰਦਰ ਸਿੰਘ ਨਾਮ ਦੇ ਵਿਅਕਤੀ ਦੀ ਉਸਦੇ ਘਰ 'ਚੋਂ ਲਾਸ਼ ਮਿਲੀ ਸੀ। ਮ੍ਰਿਤਕ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਸੀ ਕਿ ਜਿਸ ਵੇਲੇ ਕਤਲ ਹੋਇਆ ਉਹ ਗੁਰਦੁਆਰਾ ਸਾਹਿਬ ਗਏ ਹੋਏ ਸਨ। ਅੱਠ 16 ਨੂੰ ਸਾਨੂੰ ਤਲਾਹ ਮਿਲੀ ਸੀਗੀ ਕਿ ਇੱਕ ਜਸਵਿੰਦਰ ਸਿੰਘ ਨਾਂ ਦਾ ਬੰਦਾ ਜਿਹੜਾ ਆਪਣਾ ਉੱਤਰੀ ਥਰਡ ਆਪਣੇ ਘਰ ਦੇ ਵਿੱਚ 3ਜੀ ਮੰਜ਼ਿਲ ਦੇ ਵਿੱਚ ਗਲ ਕੱਟ ਕੇ ਮਾਰ ਕੇ ਅਤੇ ਉਹਦੀ ਡੈੱਡ ਬੋਡੀ ਜਿਹੜੀ ਸੀ ਉਹ ਪਈ ਸੀਗੀ। ਉਹਨਾਂ ਦਾ ਪਰਿਵਾਰ ਸਾਰਾ ਜਿਹੜਾ ਸੀਗਾ ਉਹ
ਦਰ ਗਿਆ ਸੀ ਸ਼ਹੀਦਾਂ ਮੱਥਾ ਟੇਕਣ ਵਾਸਤੇ। ਜਦੋਂ ਵਾਪਸ ਸ਼ਾਮੀ 7 ਵਜੇ ਆਏ ਤਾਂ ਉਹਨਾਂ ਨੇ ਵੇਖਿਆ ਕਿ ਉਹ ਮਰਿਆ ਪਿਆ ਆ। ਉਹਦੇ ਵਿੱਚ ਸਾਰੇ ਆਫਿਸਰ ਮੌਕੇ 'ਤੇ ਗਏ, ਮੁਕੱਦਮਾ 302 'ਚ ਦਰਜ ਕੀਤਾ ਗਿਆ। ਥਾਣਾ ਸੀ ਡਿਵੀਜ਼ਨ, DCP ਸਾਹਿਬ, ਮੈਂ, ਪ੍ਰਭਜੋਤ, ਸਾਡੇ ACP ਸਾਹਿਬ ਸਾਰੇ ਮੌਕੇ 'ਤੇ ਗਏ। ਤਾਂ ਉਹਦੇ 'ਚ ਕਮਿਸ਼ਨਰ ਸਾਹਿਬ ਦੀ ਹਦਾਇਤ 'ਤੇ ਬੜੀ ਬਰੀਕੀ ਨਾਲ ਉਹ ਪੜਤਾਲ ਜਿਹੜੀ ਸੀ ਕੀਤੀ ਗਈ ਉਸ ਮੁਕੱਦਮੇ ਦੀ, ਜਿਹੜਾ ਕਿ ਅੰਨਾ ਕਤਲ ਸੀਗਾ। ਪਰ ਸਾਡੇ ਸਾਰੀ ਟੀਮ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਇਹ 'ਚ ਖੋਜ ਖੂਰ ਕਰਕੇ, ਅਤੇ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਉਹਦੀ ਘਰਵਾਲੀ ਹੈ ਪਰਵਿੰਦਰ ਕੌਰ, ਉਹਨੇ ਇੱਕ ਜਿਹੜਾ ਬੰਦਾ ਹੈਗਾ ਆ ਅਮਰਜੀਤ ਸਿੰਘ, ਉਹਦੇ ਨਾਲ ਮਿਲ ਕੇ, ਜਿਹੜਾ ਕਿ ਉੱਥੇ ਗਲੀ ਮਸੀਤ ਵਾਲੀ ਰਹਿਣ ਵਾਲਾ ਹੈਗਾ ਗੁਜਰਾਂ ਨੇੜੇ ਚੌਂਕ ਚਬੂਤਰਾ, ਉਹਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀਗੇ, ਉਹਦਾ ਪਿੱਛੇ ਉਹਦੇ ਨਾਲ ਤਾਲਮੇਲ ਸੀਗਾ। ਇਹਨਾਂ ਨੇ ਪਹਿਲਾਂ ਇੱਕ 14 ਲੱਖ ਦੀ ਇੰਸ਼ੋਰੈਂਸ ਵੀ ਕਰਾਈ ਉਸ ਬੰਦੇ ਦੀ, ਅਤੇ ਉਹਦੇ 2-3 ਕਿਸ਼ਤਾਂ ਵੀ ਤਾਰੀਆਂ। ਉਹ ਤੋਂ ਬਾਅਦ ਇਹਨਾਂ ਨੇ ਸਾਜਿਸ਼ ਅਧੀਨ ਉਸ ਦਿਨ ਉਹਨੂੰ ਉਹਦੇ ਕੁਛ ਗੋਲੀਆਂ ਪਾ ਕੇ ਦੁੱਧ ਵਗੈਰਾ ਦੇ ਵਿੱਚ ਉਹਨੂੰ ਨਸ਼ਾ ਕੁਛ ਦੇ ਦਿੱਤਾ ਵੀ, ਅਤੇ ਉਹ ਤੋਂ ਬਾਅਦ ਉਹਨੂੰ ਕਰੰਟ ਲਾ ਕੇ ਮਾਰਨ ਦੀ ਪਹਿਲਾਂ ਕੋਸ਼ਿਸ਼ ਕੀਤੀ, ਪਰ ਉਹ ਉੱਠ ਪਿਆ ਅਤੇ ਉਹਨੂੰ ਮਤਲਬ ਤਾਂ ਨਹੀਂ ਕਰ ਸਕੇ। ਤਾਂ ਫਿਰ ਉਹਨੂੰ ਬਾਅਦ ਇਹਨਾਂ ਨੇ ਇੱਕ ਤੇਜ਼ ਹਥਿਆਰ ਨਾਲ ਉਹਦਾ ਗਲਾ ਰੇਤ ਕਰਕੇ ਅਤੇ ਕਤਲ ਕਰ ਦਿੱਤਾ। ਦੋਵੇਂ ਦੋਸ਼ੀ ਜਿਹੜੇ ਆ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਬਿਊਰੋ ਰਿਪੋਰਟ, ਪੰਜਾਬ ਟੂਡੇ। ਗੁਰਦਾਸਪੁਰ ਪੁਲਿਸ ਨੇ ਲੁੱਟਾਂ ਖੋਹ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਦੇ ਹੋਏ 3 ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਲੁੱਟੀ ਗਈ ਰਾਸ਼ੀ ਅਤੇ ਖੋਇਆ ਗਿਆ ਮੋਬਾਈਲ ਬਰਾਮਦ ਕੀਤਾ ਹੈ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੂੰ ਪਤਾ ਚੱਲਿਆ ਸੀ ਕਿ ਤਿੰਨੋਂ ਦੋਸ਼ੀ ਗੰਨੂਪੁਰ ਦੇ ਨੇੜੇ ਇੱਕ ਰਜਬਾਹੇ ਕੋਲ ਲੁਕੇ ਹੋਏ ਹਨ। ਇਸ 'ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਕਿਰਚ, ਧਾਰੀਵਾਲ ਸ਼ਹਿਰ ਤੋਂ ਖੋਇਆ ਗਿਆ ਇੱਕ ਮੋਬਾਈਲ ਅਤੇ ਨਕਦ ਰਾਸ਼ੀ ਵੀ ਬਰਾਮਦ ਕਰ ਲਈ ਹੈ। ਸਲਾਹ ਮਿਲੀ ਸੀ ਕਿ ਇਹਨਾਂ ਬੰਦਿਆਂ ਨੇ ਆਪਣਾ ਪੂਰਵਾ ਚੱਟਣਾ ਅਤੇ ਲੰਗਾਹ ਪਿੰਡ ਦੇ ਵਿਚਕਾਰ ਰਿਕਸ਼ੇ ਚਲਾ ਕੇ ਖੋਹ ਕੀਤੀ ਹੈ। ਉਹਨੇ ਉਸਦੇ ਬਿਆਨ ਦੇ ਆਧਾਰ 'ਤੇ ਮੁਕਦਮ ਨੰਬਰ ਦਰਜ ਕੀਤਾ, ਉੱਥੋਂ ਜੁਰਮ ਪੁਲਿਸ ਕੀਤਾ ਹੈ। ਮੁੜ ਕੇ ਇਹਨਾਂ ਨੇ ਨਾਕੇਬੰਦੀ ਕਰਕੇ ਅਤੇ ਇਹਨਾਂ ਨੂੰ ਅਰੈਸਟ ਕੀਤਾ, ਜਿਹਨਾਂ ਪਾਸੋਂ ਇੱਕ ਮੋਟਰਸਾਈਕਲ, ਇੱਕ ਕਰਜ਼ ਅਤੇ ਇੱਕ ਮੋਬਾਈਲ ਜਿਹੜਾ ਬਰਾਮਦ ਹੋਇਆ। ਇਹਨਾਂ ਨੇ ਧਾਰੀਆਂ ਦੇ ਇਲਾਕੇ 'ਚ ਵੱਖ ਵੱਖ ਜਾਂ 3-4 ਥਾਵਾਂ ਹੋਰ ਵੀ ਕੀਤੀਆਂ, ਜਿਹੜੀ ਕਿ ਇਹਨਾਂ ਦੀ ਤਫਤੀਸ਼ ਚੱਲ ਰਹੀ ਹੈ। ਅੱਜ ਕੋਰਟ 'ਚ ਪੇਸ਼ ਕੀਤੇ ਜਾ ਰਿਹਾ, ਰਿਮਾਂਡ ਲੈ ਕੇ ਅਤੇ ਹੋਰ ਤਫਤੀਸ਼ ਕੀਤੀ। ਸਰ ਕਿੰਨੇ ਬੰਦੇ ਹੈਗੇ ਟੋਟਲ? ਟੋਟਲ 3 ਬੰਦੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੇ ਨਾਲ ਹਿੰਮਤ ਨੰਦਾ ਦੀ ਰਿਪੋਰਟ, ਪੰਜਾਬ ਟੂਡੇ।